जीतमिंदर सिंह सिद्धू नूं क्यों कढ़िया? वह कहिंदे कम से कम मैनूं पुछदा लैंदे। वो जवाब देने की बजाय अगले दिन इस्तीफा दे गया पार्टी च, तो मतलब साफ ही होगी गल, जाना चाहता सी पार्टी च। कहिंदे मैं दिन रात मेहनत की, मैं तो आपका कैरियर दा ते लाता। जवाब दिंदा पार्टी नूं जिहड़ा मेरे ते दोष लाउंदे आ झूठे आ। जे मैं इन्ना जोर ना लाउंदा हरसिमरत कहिंदे सीट नहीं कढ़नी सी। इह तां एवें भुलेखे हुंदे आ। जो दूजिया जिता सकता एडा तकड़ा बंदा है, 12-15 हज़ार वोट नाल, तो फिर आप क्यों हार? पार्टी कमजोर ना होगी फिर इस तरीके ना। लीडर तो असं बहुत इकट्ठे किए 12-17 तक, सारे कोई कांग्रेस चो ले लिया, कोई किधरों ले लिया, ये सारे जीतमिंदर सिद्धू वर्गे उधरों ले सारे। तुहाड़ा गवांढी मंत्री साबका ने गुरप्रीत सिंह कांगड़, वो फिर कांग्रेस के शामिल हो गए। जो अपने मैं गां भी होंगी ना घरें, जो बार बार सुनो हट जाए तो अद फिर जाया करे, जो सुन का वेला आया करे तो फिर जाया करे, वह मुल घट जाता। वो कहते माँ पार्टी से वापस आए, पहला तेरी माँ से जो छड़ के गए थे, हम नवी माँ लिया दिल्ली जावड़े, इन्हें तो ऐसे उत्तर साढ़े मूहे राहुल जी खड़गे जी सोनिया जी हार ले खड़े होंगे भी बड़े बड़े लीडर आए हैं। वो कहते पानी वाले मुद्दे पर कि गल ना अकाली दल गल करता है, कहते प्रकाश सिंह बादल ने तो समझौता किया देवी लाल के गुड़गांव के बड़े जो रेस्टोरेंट होटल ने। पानी का तो हले फैसला नहीं होया भी पानी हरियाणे को देना है कि नहीं देना, किन्ना देना है, वाधू पंजाब को हैगा कि नहीं है, वह तो हले फैसला ही नहीं होया। कहते नहर पहला कर दो, आ कहते अज तक सुने उन्होंने तक सद्या से कहते अजो पंजाब के मसलों की गल करिए पंजाब सरकार ने। सत श्री अकाल जी, तुसी देख रहे हो लोक राय टीवी, तो मैं हाँ परमिंदर सिंह सिद्धू, स्वागत है तुहाडे खास प्रोग्राम सीधे सवालों के। अज फिर मेरे नाल सीधे सवालों के श्रोमणी अकाली दल के सीनियर लीडर साबका कैबिनेट मंत्री सिकंदर सिंह मलूका आवणगे। पहला स्वागत करते हैं, फिर करांगे सीधे सवाल। मलूका साहब सत श्री अकाल। मेरे वल्लों भी जी तुहानूं भी सिद्धू साहब तुहाडे सारे श्रोतियां नूं सत श्री अकाल। चढ़दी कला चों चढ़ती कला च रहीदा हमेशा, वाहिगुरू सच्चे पातशाह चढ़दी कला च। तुसी तां चढ़दी कला चों सवाल मेरा सीधा जिहा, तुसी दिनों दिन आपदे लीडर कढ़ी जांदे पार्टी चों? नहीं, कोई लीडर नूं तां वेखो ना तां कोई पार्टी कढ़दी हुंदी है ते ना लीडर नूं कढ़ना चाहीदा हुंदा। जे लीडर ही कोई इहो जिहियां गलतियां करे जिहदे नाल पार्टी नूं नीवीं दिखाउण दी कोशिश करे, फिर पार्टी दे वर्करां ने सोचना हुंदा, लीडरशिप ने सोचना हुंदा वी इहदा फायदा कि नहीं। ते लीडर कढ़ना पार्टी चों बड़ा औखा काम हुंदा, एडा सौखा नहीं हुंदा, वी कह देणा बहुत औखा हुंदा लीडर नूं किसे नूं कढ़ना। पार्टी जिहड़ा कोई लीडर छड्दा, मैं कहिंदा उहदे वास्ते वी कोई बहुता चंगा काम नहीं हुंदा। सो कोई मेरा साडा तां नहीं मन हैगा कोई लीडर नूं किसे नूं कढ़ना। जीतमिंदर सिंह सिद्धू ते आए ने सब तों पहलां तां बड़ा चर्चा, जीतमिंदर सिंह सिद्धू नूं क्यों कढ़िया? वह कहिंदे कम से कम मैनूं पुछदा लैंदे। नहीं देखो, मेरा तो जीत मेरा ना तो कोई मैनूं मेरे अपने लैवल ते कोई गल हुंदी है, उहदे हल्के दे बंदिआं ने बठिंडे मीटिंग कीती जिथों तक मैनूं पता लग्गिआ। मीटिंग करके उन्होंने रेजुलेशन पास किया भी सिद्धू साहब आ जिहड़े साडे हल्के दे नुमाइंदे आ इह कांग्रेस नाल मीटिंगां कर रहे आ, इहने सानूं कहिंदा भी मैं पार्टी च होर, उहनां दे गल्लां दे मुताबिक आ जिहड़ी मेरा नहीं अपना इहदे च कुछ जी। वो लिखती शिकायत मेरे को आई है जिले प्रधान के थ्रू, मैं उन्होंने नोटिस दिता वो बारे पूछण बारे भी आ तेरे ते खिलाफ शिकायत आई है तू इहदा जवाब दे। वो जवाब देने की बजाय अगले दिन इस्तीफा ही दे गया पार्टी चो, तो मतलब साफ ही होगी गल, जाना चाहता सी पार्टी चो। शिकायतां तो साढ़े को 3 महीने दी आ रही सी भी कांग्रेस ने अंदर खाते वो मीटिंगा कर रहा है जा वो जाण नूं फिरदा है। चलो अगले की मर्जी आ, असीं कोई नहीं कहिंदे, हर बंदा अपने जाण दे विचों कहिंदे मैं दिन रात पार्टी लई कीता सी, एक पासे एक वारी मैनूं पुछना जरूरी भी नहीं समझ? नहीं, पुछना पार्टी प्रधान की ड्यूटी है, प्रधान ने पुछना, वो प्रधान जी ने मेरी गल हुई सी, प्रधान जी तो कहते मैं तो 15-20 दिन हो गए पहला पुछी सी, गल की सी, कोई मैनू राह नहीं पाया। वो कहते मैं दिन रात मेहनत की, मैं तो आपका कैरियर दा ते लाता। चंगी गल है कैरियर दा ते लाता, तो फिर एड्डी तक कोई गल नहीं सी, फिर की फिर जवाब दिंदा पार्टी नूं भी जिहड़ा मेरे ते दोष लाउंदे आ झूठे आ। वो बंदिआं नूं असीं तलब करदे भी तुसीं झूठा दोष लाउंदे आ, उन्हें जवाब देना चाहिए सी, बंदे झूठा दोष लाउंदे आ, सानूं आमनो सामने करो। वो कहते जे हरसिमरत, जे मैं इन्ना जोर ना लाउंदा हरसिमरत कहते सीट नहीं कढ़नी सी लोक सभा। ये तो एवें भुलेखे होंगे, हरसिमरत जोर नूं सारयां ने रल मिल के जोर लाउंदे हुंदे, कल्ले एक बंदे दे जोर लाए तो सीट नहीं निकलदी, ना कदे निकली एक बंदे दे जोर लाए तो, सारयां ने जोर लाया। इहने तां 3700 वोट वधाई सी तलवंडी साहिबों तों 19 दे विच जी, ते मेरी ड्यूटी बढ़ाडे इथों चाके बढ़ाडे लाई सी मेरी ड्यूटी, ते असी उत्थे एक पैसा भी नहीं लाया, एक वोट भी नहीं खरीदी, एक शराब की बोतल भी नहीं वंडी, ते असी 8,500 वधाई सी उत्थों, इत्थे ते खर्चे भी होए।
ਸੋ ਇਹ ਨਹੀਂ ਹੁੰਦਾ ਗਾ ਪਾਰਟੀ ਵੋਟਾਂ ਤਾਂ ਵਰਕਰਾਂ ਨੇ ਪਾਉਣੀਆਂ ਜੇ ਮੈਂ ਕਹੂੰ ਜੇ ਵਰਕਰ ਰਾਜ ਹੋਣਗੇ ਮੈਂ ਵੀ ਨਹੀਂ ਪਵਾ ਸਕਦਾ ਜ਼ੋਰ ਲਾ ਲਓ ਜਿੰਨਾ ਮਰਜ਼ੀ ਘਟ ਗਿਆ ਵੀ ਹੈ ਮੌੜ 'ਚ ਸੇਖੋ ਕਿਹੜਾ ਮਾੜਾ ਬੰਦਾ ਸੀ ਕਿਹੜਾ ਨੀਵੀਂ ਪੱਧਰ ਦਾ ਬੰਦਾ ਸੀ ਉੱਥੋਂ ਕਿਵੇਂ ਘਟ ਗਈ ਭੁੰਦਲ ਸਾਹਿਬ ਕੋਈ ਛੋਟਾ ਲੀਡਰ ਸੀ ਉੱਥੇ ਕਿਵੇਂ ਘਟ ਗਈ ਇਹ ਤਾਂ ਵਰਕਰਾਂ ਦੇ ਮਨ ਦੀ ਗੱਲ ਹੁੰਦੀ ਹੈ ਜਿਹੜੀ ਗੱਲ ਆਉਂਦੀ ਹੈ ਜੇ ਕਹੋ ਵੀ ਲੀਡਰ ਸਾਰਾ ਵੋਟ ਪਵਾ ਦੂਗਾ ਤਾਂ ਫਿਰ ਲੀਡਰ ਆਪ ਹੀ ਜਿੱਤ ਜੇ ਮੈਂ ਕਿਸੇ ਨੂੰ ਪਵਾ ਸਕਦਾ ਫਿਰ ਮੈਂ ਆਪ ਹੀ ਜਿੱਤ ਜਾਂ ਆਪ ਤਾਂ ਮੈਥੋਂ ਜਿੱਤਿਆ ਨਹੀਂ ਗਿਆ ਦੂਜੇ ਨੂੰ ਮੈਂ ਪਵਾ ਦਿੰਦਾ ਆਪ ਮੈਂ ਦੁਬਾਰੀ ਹਾਰ ਗਿਆ ਮੈਂ ਤਾਂ ਬਹੁਤ ਮਿਹਨਤ ਕੀਤੀ ਸੀ ਨਾ ਮੈਂ ਤਾਂ ਦੇਰਾ ਤੱਕ ਹਾਰ ਗਿਆ ਦੇਰਾ ਤੱਕ ਕਰਕੇ ਪਾਰਟੀ ਲਈ ਦੇਰਾ ਤੱਕ ਕੀਤਾ ਤੁਹਾਡੀ ਗੱਲ ਮੰਨ ਲਈ ਉਹ 17 ਤੇ 22 ਚ ਫਿਰ ਆਪ ਕਿਉਂ ਹਾਰ ਗਿਆ ਜੋ ਦੂਜਿਆਂ ਨੂੰ ਜਿਤਾ ਸਕਦਾ ਐਡਾ ਤਕੜਾ ਬੰਦਾ 12-15 ਵੋਟ ਨਾਲ ਤੇ ਫਿਰ ਆਪ ਕਿਉਂ ਹਾਰ ਗਿਆ ਪਰ ਇਹ ਚਲੋ ਮੈਂ ਇਹਨਾਂ ਗੱਲਾਂ 'ਚ ਨਹੀਂ ਪੈਂਦਾ ਜੀ ਆਪਦੀ ਮਰਜ਼ੀ ਆ ਉਹਨਾਂ ਦੀ ਸਿੱਧੂ ਸਾਹਿਬ ਦੀ ਮਰਜ਼ੀ ਆ ਉਹ ਜਾਣ ਰਹਿਣ ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਜਾਣ ਇਹ ਉਹਨਾਂ ਦੀ ਮਰਜ਼ੀ ਸਵਾਲ ਤਾਂ ਮਲੂਕਾ ਸਾਹਿਬ ਤੁਹਾਨੂੰ ਕਰਨੇ ਬਣਦੇ ਆ ਹਾਂ ਜੋ ਉਹ ਕਹਿੰਦੇ ਜਿਹੜੇ ਬਾਕੀ ਆਪਾਂ ਲੀਡਰਾਂ ਦੀ ਗੱਲ ਕਰ ਲਈਏ ਸੁਖਵਿੰਦਰ ਸਿੰਘ ਦੀ ਗੱਲ ਕਰ ਗਏ ਉਹਨਾਂ ਨੂੰ ਵੀ ਤੁਸੀਂ ਪਾਰਟੀ ਦੇ ਵਿੱਚੋਂ ਕੱਢਿਆ ਜੇ ਇਸ ਤਰੀਕੇ ਨਾਲ ਦਿਨ ਰਾਤ ਪਾਰਟੀ ਦੇ ਵਿੱਚੋਂ ਆਪਾਂ ਲੀਡਰ ਕੱਢਦੇ ਜਾਵਾਂਗੇ ਤੇ ਪਾਰਟੀ ਕਿਹੜੇ ਸੁਖਵਿੰਦਰ ਜਿਹੜੇ ਉਹ ਸੁਖਵਿੰਦਰ ਨੇ ਕਿਹੜੇ ਤੁਸੀਂ ਇੱਕ ਜਿਹੜੇ ਹੁਣ ਕੱਢੇ ਨੇ ਪਾਰਟੀ ਦੇ ਵਿੱਚੋਂ ਵੀਰਕਾ ਗਰੀਬਕਾ ਨਾਂ ਉਹਨਾਂ ਦਾ ਤੇ ਉਹ ਦਿਨੋਂ ਦਿਨ ਪਾਰਟੀ ਦੀ ਗ੍ਰੋਥ ਜੋਸ਼ਨ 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 ਤੇ ਇੱਕ ਉਹ ਆਪਣਾ ਵਾਲਾ ਉੱਥੋਂ ਵਾਲਾ ਫਾਜ਼ਿਲਕੇ ਵਾਲੇ ਦੋ ਬੰਦੇ ਜਿਹੜੇ ਨਹੀਂ ਉਹ ਤਾਂ ਪਿੱਛੇ ਹੀ ਆਪਣੇ ਅਕਾਲੀ ਦਲ ਦੇ ਵਿੱਚ ਆਏ ਸੀ ਪਹਿਲਾਂ ਅਕਾਲੀ ਦਲ ਦੇ ਵਿੱਚ ਵੀ ਨਹੀਂ ਸੀ ਉਹ ਤਾਂ ਉੱਧਰੋਂ ਹੀ ਆਏ ਸੀ ਕਾਂਗਰਸ ਪਾਰਟੀ 'ਚੋਂ ਜਾਖੜ ਦੇ ਤੰਗ ਕਰੇਵੇ ਸਾਡੇ 'ਚ ਆਏ ਸੀਗੇ ਤੇ ਉਹਨਾਂ ਨੇ ਆਪ ਹੀ ਬਿਆਨ ਦਿੱਤਾ ਵੀ ਜਾਖੜ ਹੁਣ ਉੱਧਰ ਉੱਠ ਗਿਆ ਸੀ ਤਾਂ ਆਪ ਗਏ ਹਾਂ ਤਾਂ ਪਾਰਟੀ 'ਚ ਤਾਂ ਚਲੋ ਆਪਾਂ ਫਾਰਮੈਲਿਟੀ ਕੀਤੀ ਹੈ ਪਾਰਟੀ ਕਮਜ਼ੋਰ ਨਾ ਹੋਵੇਗੀ ਫਿਰ ਇਸ ਤਰੀਕੇ ਨਾਲ ਨਹੀਂ ਪਾਰਟੀ ਤਾਂ ਵੇਖੋ ਲੋਕ ਨਾਲ ਹੁਣ ਪਾਰਟੀ ਦੇ ਫਿਰ ਪਾਰਟੀਆਂ ਕਮਜ਼ੋਰ ਨਹੀਂ ਹੁੰਦੀਆਂ ਇਕੱਲੇ ਲੀਡਰਾਂ ਨਾਲ ਪਾਰਟੀਆਂ ਨਹੀਂ ਚੱਲਦੀਆਂ ਹੁੰਦੀਆਂ ਜੇ ਆਪਾਂ ਕਿਹਾ ਵੀ ਲੀਡਰਾਂ ਨਾਲ ਪਾਰਟੀਆਂ ਚੱਲਦੀਆਂ ਜੇ ਲੀਡਰਾਂ ਨਾਲ ਪਾਰਟੀਆਂ ਚੱਲਦੀਆਂ ਹੁੰਦੀਆਂ ਲੀਡਰ ਤਾਂ ਸਾਡੇ ਕੋਲ ਵੀ ਪੂਰੇ ਸੀਗੇ ਤੇ ਕਾਂਗਰਸ ਕੋਲ ਵੀ ਪੂਰੇ ਸੀਗੇ ਬੀਜੇਪੀ ਕੋਲ ਵੀ ਪੂਰੇ ਸੀਗੇ ਅਸੀਂ ਜਿੱਤੇ ਨਹੀਂ ਜਿੱਤ ਆਪ ਗਏ ਜਿਹਨਾਂ ਕੋਲ ਕੋਈ ਲੀਡਰ ਹੀ ਹੈ ਨਹੀਂ ਸੀ ਆਮ ਬੰਦੇ ਜਿੱਤ ਗਏ ਇਹਨਾਂ ਨੇ ਜਿਹਨਾਂ ਨੂੰ ਟਿਕਟਾਂ ਦਿੱਤੀਆਂ ਕਿਉਂਕਿ ਲੋਕਾਂ ਦਾ ਝੁਕਾਅ ਉੱਧਰ ਹੋ ਗਿਆ ਸੀ ਸੋ ਪਬਲਿਕ ਲੀਡਰ ਬਣਾਉਂਦੀ ਹੈ ਪਬਲਿਕ ਲੀਡਰ ਡੇਗਦੀ ਹੈ ਪਬਲਿਕ ਸਰਕਾਰਾਂ ਬਣਾਉਂਦੀ ਹੈ ਪਬਲਿਕ ਸਰਕਾਰਾਂ ਤੋਂ ਡੇਗ ਦਿੰਦੀ ਹੈ ਸੋ ਪਬਲਿਕ ਜੇ ਨਾਲ ਆ ਸਾਡੇ ਹੋਊਗੀ ਤਾਂ ਸਾਰਾ ਕੁਝ ਹੋਊਗਾ ਪਾਰਟੀ ਦੀ ਜੜ੍ਹਦੀ ਕਲਾ ਹੋਊਗੀ ਜੇ ਪਬਲਿਕ ਸਾਡੇ ਨਾਲ ਨਾਰਾਜ਼ ਰਹੂਗੀ ਤੇ ਮੈਨੂੰ ਨਹੀਂ ਲੱਗਦਾ ਲੀਡਰ ਜਿੰਨੇ ਮਰਜ਼ੀ ਇਕੱਠੇ ਲੀਡਰ ਤਾਂ ਅਸੀਂ ਬਹੁਤ ਇਕੱਠੇ ਕੀਤੇ 12-17 ਤਾਈਂ ਸਾਰੇ ਕੋਈ ਕਾਂਗਰਸ 'ਚੋਂ ਲੈ ਲਿਆ ਕੋਈ ਕਿੱਧਰੋਂ ਲੈ ਲਿਆ ਇਹ ਸਾਰੇ ਜੀਤਮਿੰਦਰ ਸਿੱਧੂ ਵਰਗੇ ਉੱਧਰੋਂ ਹੀ ਲਏ ਸੀ ਸਾਰੇ ਅਤੇ ਉਹ ਫਿਰ ਅਸੀਂ ਜਿੱਤੇ ਤਾਂ ਹੈ ਨਾ 17 ਲੈ ਕੇ ਤਾਂ ਤੁਸੀਂ ਆਏ ਸੀ ਨਹੀਂ ਫਿਰ 17 'ਚ ਅਸੀਂ ਜਿੱਤੇ ਤਾਂ ਹੈ ਨਾ ਅਸੀਂ 17 'ਚ ਤੁਸੀਂ ਬਾਈ ਇਲੈਕਸ਼ਨ ਵੀ ਜਿਤਾਈ ਉਹ ਬਾਈ ਇਲੈਕਸ਼ਨ ਤਾਂ ਯਾਰ ਜਿੱਤੀ ਜਾਂਦੀ ਹੁੰਦੀ ਹੈ ਸਰਕਾਰ ਹੀ ਜਿੱਤੀਆਂ ਹੁੰਦੀਆਂ ਤਕਰੀਬਨ 22 ਇਲੈਕਸ਼ਨਾਂ ਤਾਂ ਹਮੇਸ਼ਾ ਤੁਸੀਂ ਰਿਕਾਰਡ ਕੱਢ ਕੇ ਵੇਖ ਲਓ ਇੱਕ ਅੱਧੀ ਨੂੰ ਛੱਡ ਕੇ 22 ਇਲੈਕਸ਼ਨ ਸਰਕਾਰ ਹੀ ਜਿੱਤੀ ਹੁੰਦੀ ਹੈ ਧੱਕਾ ਹੋ ਜਾਂਦਾ ਫਿਰ ਉਦੋਂ ਨਹੀਂ ਸਾਧਨ ਹੁੰਦੇ ਆ ਸਰਕਾਰ ਕੋਲ ਲੋਕਾਂ ਨੂੰ ਕੰਮਾਂ ਦਾ ਲਾਲਚ ਹੁੰਦਾ ਧੱਕਾ ਨਹੀਂ ਹੁੰਦਾ ਕੰਮਾਂ ਦਾ ਲਾਲਚ ਹੁੰਦਾ ਸਰਕਾਰ ਕੋਲ ਸਾਧਨ ਹੁੰਦੇ ਆ ਕੁਝ ਕੰਮਾਂ ਦੇ ਲਾਲਚ ਨਾਲ ਲੋਕੀ ਵੋਟਾਂ ਪਾ ਦਿੰਦੇ ਆ ਅੱਛਾ ਦੂਜੇ ਪਾਸੇ ਗੱਲ ਕਰੀਏ ਹਰੇਕ ਸਵਾਲ ਇੱਕ ਇੱਥੇ ਆ ਕੇ ਅੜ ਜਾਂਦਾ ਕਿ ਪ੍ਰਧਾਨ ਨੂੰ ਬਦਲ ਦੇਣਾ ਚਾਹੀਦਾ ਪ੍ਰਧਾਨਗੀ ਤੋਂ ਸੁਖਵੀਰ ਸਿੰਘ ਬਾਦਲ ਨੂੰ ਲਾਂਭੇ ਕਰ ਦੇਣਾ ਚਾਹੀਦਾ ਪ੍ਰਧਾਨ ਨੂੰ ਕਹਿਣਾ ਤਾਂ ਬੜਾ ਸੌਖਾ ਵੀ ਬਦਲ ਦਿਓ ਪ੍ਰਧਾਨ ਨੂੰ ਬਦਲ ਕੇ ਕਿ ਉਹਦਾ ਬਦਲ ਵੀ ਲੱਭੀਏ ਨਾ ਉਹ ਤਾਂ ਬਦਲਦਾ ਉਹ ਤਾਂ ਬਰਾਬਰ ਦਾ ਬੰਦਾ ਵੀ ਲੱਭੇ ਨਾ ਪਾਰਟੀ ਨੂੰ ਜਿਹੜਾ ਚਲਾ ਸਕਦਾ ਹੋਵੇ ਸਾਰੀ ਪਾਰਟੀ ਨੂੰ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਪਾਰਟੀਆਂ ਚਲਾਉਣੀਆਂ ਕਿਹੜਾ ਕੋਈ ਸੌਖਾ ਕੰਮ ਹੈ ਖਾਲਾ ਜੀ ਦਾ ਬਾੜਾ ਤਾਂ ਹੈ ਨਹੀਂ ਤੁਸੀਂ ਕੋਸ਼ਿਸ਼ ਕੀਤੀ ਨਹੀਂ ਨਹੀਂ ਮੈਂ ਕਿਉਂ ਕੋਸ਼ਿਸ਼ ਕਰਾਂ ਮੇਰੇ ਤਾਂ ਪ੍ਰਧਾਨ ਨਾਲ ਵਧੀਆ ਸੰਬੰਧ ਹੈ ਮੈਂ ਕਿਉਂ ਕੋਸ਼ਿਸ਼ ਕਰਾਂ ਜੇ ਕੋਸ਼ਿਸ਼ ਤਾਂ ਜਿਹੜੀ ਕੋਈ ਜੇ ਪਾਰਟੀ ਨੂੰ ਲੱਗੇਗਾ ਕਿ ਪ੍ਰਧਾਨ ਸਾਨੂੰ ਨਹੀਂ ਕਿਸੇ ਪਾਸੇ ਲਿਜਾ ਸਕਦਾ ਆਪੇ ਪਾਰਟੀ ਸੋਚੇਗੀ ਫਿਰ ਪਰ ਜਿੰਨਾ ਚਿਰ ਹਾਲੇ ਤਾਂ ਪਾਰਟੀ ਦੇ ਵਿੱਚ ਕੋਈ ਇਹੋ ਜਿਹੀ ਗੱਲ ਸਾਨੂੰ ਤਾਂ ਕੋਈ ਲੱਗਦੀ ਨਹੀਂ ਵੀ ਸਾਡੇ ਪ੍ਰਧਾਨ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ ਕੋਈ ਸਾਡੀ ਨਿਗਾਹ ਦੇ ਵਿੱਚ ਕੋਈ ਸਾਨੂੰ ਲੱਗਦੀ ਨਹੀਂ ਪਬਲਿਕ ਨੂੰ ਲੱਗਦੀ ਹੈ ਤਾਂ ਮੈਂ ਕਹਿ ਨਹੀਂ ਸਕਦਾ ਪਬਲਿਕ ਦੀ ਗੱਲ ਤਾਂ ਤਕੜਾ ਅਕਾਲੀ ਦਲ ਕਰ ਰਹੇ ਹੋ ਇਹ ਅਕਾਲੀ ਦਲ ਤਕੜਾ ਕਰੇ ਬਿਨਾਂ ਗੁਜ਼ਾਰਾ ਕਿਵੇਂ ਹੋਊਗਾ ਅਕਾਲੀ ਦਲ ਤਾਂ ਤਕੜਾ ਕਰਨਾ ਪਊਗਾ ਲੋਕਾਂ 'ਚ ਅਸੀਂ ਆਪਦੀਆਂ ਗੱਲਾਂ ਲੈ ਕੇ ਜਾਵਾਂਗੇ ਪਿਛਲੇ ਕੰਮ ਲੈ ਕੇ ਜਾਵਾਂਗੇ ਜਿਹੜੇ ਅਸੀਂ ਕੀਤੇ ਆ 10 ਸਾਲ ਸਰਕਾਰ ਦੇ ਵਿੱਚ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜੋ ਲੋਕਾਂ ਨੂੰ ਕਿਹਾ ਸੀ ਉਹ ਕੀਤਾ ਸੀ ਉਹ ਹੁਣ ਲੋਕੀ ਕਹਿਣ ਵੀ ਲੱਗ ਗਏ ਪਿੰਡਾਂ ਦੇ ਵਿੱਚ ਉਹਨਾਂ ਨੇ ਕਾਂਗਰਸ ਵੀ ਵੇਖ ਲਈ ਸਾਥੋਂ ਬਾਅਦ ਹੁਣ ਆਮ ਆਦਮੀ ਪਾਰਟੀ ਵੇਖ ਲਈ ਬਦਲਾਅ ਵੀ ਵੇਖ ਲਿਆ ਹੁਣ ਲੋਕ ਕਹਿਣ ਲੱਗ ਗਏ ਯਾਰ ਇਹ ਅਕਾਲੀ ਚੰਗੇ ਸੀ ਕੰਮ ਤਾਂ ਹੋ ਜਾਂਦੇ ਸੀ ਇਹ ਅਕਾਲੀ ਚੰਗੇ ਸੀ ਕੰਮ ਤਾਂ ਹੋ ਜਾਂਦੇ ਸੀ ਹੁਣ ਤਾਂ 2 ਸਾਲ ਹੋ ਗਏ ਕੋਈ ਕੰਮ ਹੀ ਨਹੀਂ ਹੋਇਆ ਚੁੱਪ ਚਾਪ ਦਾ ਸਾਰੇ ਕਿਤੇ ਦੱਸ ਦਿਓ ਮੈਨੂੰ ਕੰਮ ਹੋ ਰਿਹਾ ਵੀ ਪੰਜਾਬ ਦੇ ਵਿੱਚ ਮੁਆਵਜ਼ਾ ਫਸਲਾਂ ਦਾ ਕਿਹਾ ਸੀ 2 ਵਾਰੀ ਨੁਕਸਾਨ ਹੋ ਗਿਆ ਕਿਸੇ ਨੂੰ ਨਹੀਂ ਦਿੱਤਾ ਹਾਲਤ ਹੈ ਕਿਸੇ ਸੜਕ ਤੇ ਬੱਜਰੀ ਰੋੜੀ ਦੀ ਨਹੀਂ ਪੈ ਰਹੀ ਕੋਈ ਨਵਾਂ ਕਿਤੇ ਕੋਈ ਕੰਮ ਪਿੰਡਾਂ 'ਚ ਸ਼ਹਿਰਾਂ 'ਚ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ ਕੋਈ ਨਵਾਂ ਬਿਜਲੀ ਘਰ ਨਹੀਂ ਬਣਾਇਆ ਜਾ ਰਿਹਾ ਸਿਰਫ ਡਿਵੈਲਪਮੈਂਟ ਤਾਂ ਪੰਜਾਬ ਦੀ ਜ਼ਰੂਰੀ ਹੈ 2 ਸਾਲ ਤਾਂ ਨਗਾਤੇ ਅਤੇ ਗਾਹਾਂ ਫਿਰ ਕਿੱਥੋਂ ਕਰਨਗੇ ਸੋ ਜਿਹੜੀ ਵੀ ਸਰਕਾਰ ਆ ਉਹਦੀ ਡਿਊਟੀ ਹੈ ਮੈਂ ਨਹੀਂ ਕਹਿੰਦਾ ਵੀ ਸਾਡੀ ਸਰਕਾਰ ਆ ਤਾਂ ਸਾਡੀ ਡਿਊਟੀ ਹੈ ਜੇ ਹੁਣ ਇਹਨਾਂ ਦੀ ਸਰਕਾਰ ਆ ਤਾਂ ਇਹਨਾਂ ਦੀ ਵੀ ਡਿਊਟੀ ਹੈ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਕਰਨ ਪੂਰੇ ਉਹਨਾਂ ਨੇ ਤਾਂ ਸੱਦਿਆ ਸੀ ਕਹਿੰਦੇ ਅੱਜ ਪੰਜਾਬ ਦੇ ਮਸਲਿਆਂ 'ਤੇ ਗੱਲ ਕਰੀਏ ਪੰਜਾਬ ਸਰਕਾਰ ਨੇ ਤਾਂ
जिथे सूबे के हितों की गल है उत्थे सानू आप दे हित छड़ देने चाहिए है। सूबे के हित पहला, पंजाब के हित पहला, पंजाब के लोगों के हित पहला, साढ़े हित बाद च है। उत्थे जे कोई हौमे करता है कि मैं ही है सारा कुछ, कला नहीं कुछ भी कर सकता। जे असीं सारे इकट्ठे होकर भी लड़ाई लड़ लीए पानिया की तो मैं कहना बहुत वड्डी गल है, फिर भी असीं कामयाब हो जाईए तो बहुत वड्डी गल है। जिवें साडे सरकारां सेंटर दीआं हर वेले उल्ट रहिंदीआं ने, पहला कांग्रेस ने साडे नाल रज के धक्के कीते ने ते हुण बीजेपी भी उसे राह ते चल रही है। तो सासी तो जे लड़के भी इकट्ठे होकर भी उत्थों कुछ ना कुछ आपदा प्राप्त कर लीए, मैं बहुत वड्डी गल होएगी। तो जे सरकार एवें फूकियां हवा च डांगा मारी जाती है, इन्हां दी मर्जी है, रिजल्ट इन्हां दे सामने आ जाऊगा। मैं सुनना सीधे सवाल ते आउणा, वो कहिंदे पानी वाले मुद्दे ते किहड़ी गल नाल अकाली दल गल करदा है? कहिंदे प्रकाश सिंह बादल ने तो समझौता किया देवी लाल दे नाल, गड़गांव दे विच कहिंदे वड्डे जिहड़े रेस्टोरेंट होटल ले ने, लाओ कड्डो किहड़ा समझौता कीता, विखाओ ਕਿੱਥੇ ਹੋਇਆ ਦੱਸੋ। ਪੰਜਾਬ ਦੇ ਮੁੱਖ ਮੰਤਰੀ ਦਿਖਾਓ ਕਿ ਵੇਖੋ, ਕੋਈ ਸਮਝੌਤਾ ਜਿਹੜਾ ਹੁੰਦਾ ਹੁੰਦਾ ਦੋ ਮੁੱਖ ਮੰਤਰੀਆਂ 'ਚ ਉਹ ਲਿਖਤੀ ਹੁੰਦਾ ਹੁੰਦਾ, ਜਵਾਨੀ ਤਾਂ ਹੁੰਦਾ ਨਹੀਂ ਹੁੰਦਾ ਕਦੇ। ਜਵਾਨੀ ਸਮਝੌਤੇ ਤਾਂ ਅੱਜ ਤਾਂ ਦੁਨੀਆਂ 'ਚ ਕਦੇ ਲਾਗੂ ਨਹੀਂ ਹੋਏ, ਜੇ ਹੁੰਦੇ ਤਾਂ ਮੈਨੂੰ ਵਿਖਾ ਦਿਓ ਕਿਤੇ। ਜੇ ਪਾਣੀਆਂ ਦੇ ਸਮਝੌਤੇ ਹੋਏ ਆ ਕਾਂਗਰਸ ਦੇ ਰਾਜ 'ਚ ਤਾਂ ਉਹ ਲਾਗੂ ਹੋਏ ਆ, ਲਿਖਤੀ ਸਮਝੌਤੇ ਆ ਮੁੱਖ ਮੰਤਰੀਆਂ ਦੇ ਜਾਂ ਪ੍ਰਾਈਮ ਮਿਨਿਸਟਰਾਂ ਦੇ। ਤੇ ਸਾਡਾ ਕਿਤੇ ਦੇਵੀ ਲਾਲ ਦਾ ਤੇ ਸਾਡਾ ਸਮਝੌਤਾ ਵਿਖਾ ਦਿਓ ਕਿਤੇ ਹੈਗਾ ਤਾਂ। ਗੜਗਾਉਂ ਕਹਿੰਦੇ ਕੁਛ ਹੈ, ਮੈਂ ਕਹਿੰਦਾ ਵਿਖਾ ਦਿਓ। ਕਹਿਣ ਨੂੰ ਮੈਂ ਕਹਿ ਦਿੰਦਾ ਤੂੰ ਠੱਗੀ ਮਾਰ ਗਿਆ, ਤੂੰ ਕਹਿ ਦੇਗਾ ਮੈਂ ਠੱਗੀ ਮਾਰ ਗਿਆ, ਉਹ ਕਹਿੰਦਾ ਉਹ ਲੁੱਟ ਲੱਗਿਆ, ਉਹ ਕਹਿੰਦਾ ਉਹ ਲੁੱਟ ਲੱਗਿਆ। ਕੋਈ ਸਬੂਤ ਤਾਂ ਪੇਸ਼ ਕਰਨਾ ਪਊਗਾ ਨਾ, ਜੇ ਸਮਝੌਤਾ ਕਿਤੇ ਹੋਇਆ ਹੈ ਪਾਣੀਆਂ ਦਾ। ਅਸੀਂ ਕਿਤੇ ਬਾਦਲ ਸਾਹਿਬ ਦੇ ਦਸਖਤਾਂ ਨਾਲ ਪਾਣੀ ਹਰਿਆਣੇ ਨੂੰ ਦਿੱਤਾ ਹੈ ਜਾਂ ਕਿਸੇ ਹੋਰ ਸੂਬੇ ਨੂੰ ਦਿੱਤਾ ਹੈ? ਲਿਆਓ ਵਿਖਾਓ ਸਾਨੂੰ, ਲਿਆਓ ਰਿਕਾਰਡ 'ਚੋਂ ਕੱਢ ਲਿਓ, ਕਿਤੇ ਭੱਜਿਆ ਤਾਂ ਨਹੀਂ ਜਾਂਦਾ ਰਿਕਾਰਡ, ਕਿਉਂ ਨਹੀਂ ਲਾਉਂਦੇ ਕੱਢ ਕੇ, ਵਿਖਾਓ। ਅੱਛਾ ਦੂਜੇ ਪਾਸੇ ਗੱਲ ਕਰੀਏ, ਥੋੜ੍ਹਾ ਸਟੈਂਡ ਕੀ ਇਸ ਵੇਲੇ ਨੂੰ ਲੈ ਕੇ? ਨਹੀਂ ਸਾਡਾ ਤਾਂ ਸਪੈਂਡ ਸਪਸ਼ਟ ਆ, ਪੰਜਾਬ ਕੋਲ ਪਾਣੀ ਹੈ ਨਹੀਂ, ਦੇਖੀਏ ਤਾਂ ਜੇ ਪਾਣੀ ਹੋਵੇ। ਤੁਸੀਂ ਵੇਖੋ ਕਿੱਡੀ ਹਾਸੋਹੀਣੀ ਗੱਲ ਹੈ, ਕਹਿੰਦੇ ਜੀ ਨਹਿਰ ਕੱਢ ਦਿਓ, ਸੁਪਰੀਮ ਕੋਰਟ ਕਹਿੰਦੀ ਨਹਿਰ ਕੱਢੋ ਜੀ ਛੇਤੀ, ਅਸੀਂ ਫੌਜ ਲਾ ਦਿਆਂਗੇ, ਅਸੀਂ ਉਹ ਕਰਾਂਗੇ, ਨਹਿਰ ਕੱਢ ਦਿਓ। ਮੈਂ ਕਹਿੰਦਾ ਕਾਨੂੰਨ ਦੀ ਐਡੀ ਵੱਡੀ ਜਿਹੜੀ ਵੱਡੀ ਸਾਡੀ ਦੇਸ਼ ਦੀ ਪਾਰਲੀਮੈਂਟ ਹੈ, ਜਿਹੜੀ ਸਭ ਤੋਂ ਵੱਡਾ ਸਰਵਉੱਚ ਅਦਾਲਤ ਹੈ ਸਾਡੀ ਮਾਨਯੋਗ ਸਾਡੀ, ਉਹ ਵੀ ਪਾਣੀ ਦਾ ਤਾਂ ਹਾਲੇ ਫੈਸਲਾ ਨਹੀਂ ਹੋਇਆ ਵੀ ਪਾਣੀ ਹਰਿਆਣੇ ਨੂੰ ਦੇਣਾ ਕਿ ਨਹੀਂ ਦੇਣਾ, ਕਿੰਨਾ ਦੇਣਾ, ਵਾਧੂ ਪੰਜਾਬ ਕੋਲ ਹੈਗਾ ਕਿ ਨਹੀਂ ਹੈਗਾ, ਉਹ ਤਾਂ ਹਾਲੇ ਫੈਸਲਾ ਹੀ ਨਹੀਂ ਹੋਇਆ। ਕਹਿੰਦੇ ਨਹਿਰ ਪਹਿਲਾਂ ਕੱਢ ਦਿਓ, ਆਹ ਕਦੇ ਅੱਜ ਤਾਂ ਸੁਣਿਆ? ਜੇ ਕੱਲ੍ਹ ਨੂੰ ਮੰਨ ਲਓ ਵੀ ਪਾਣੀ ਇੰਨਾ ਕੀ ਹੋਇਆ ਕਿ ਇੱਕ ਕੱਸੀ ਜੋਗਾ, ਫਿਰ ਐਡੀ ਨਹਿਰ ਕੱਢ ਕੇ ਹੀ ਕਰਨੀ ਹੈ। ਜੇ ਹੋਇਆ ਪਾਣੀ ਇੱਕ ਸੂਏ ਜੋਗਾ, ਫਿਰ ਐਡੀ ਨਹਿਰ ਕੱਢ ਕੇ ਕੀ ਕਰਨੀ ਹੈ? ਅਤੇ ਜੇ ਹੋਇਆ ਵੀ ਪਾਣੀ ਦੋ ਨਹਿਰਾਂ ਜੋਗਾ, ਫਿਰ ਉਹ ਨਹਿਰ ਢਾਹ ਕੇ ਵੱਡੀ ਕਰਨੀ ਪਊਗੀ। ਸੋ ਇਹ ਪਹਿਲਾ ਫੈਸਲਾ ਪਾਣੀ ਦਾ ਕਿਉਂ ਨਹੀਂ ਕਰਦੇ? ਪਹਿਲਾਂ ਪਾਣੀ ਦਾ ਫੈਸਲਾ ਕਰੋ ਵੀ ਹੈਗਾ ਕਿ ਨਹੀਂ ਹੈਗਾ, ਕਿੰਨਾ ਦੇਣਾ। ਜੇ ਤਾਂ ਕਹਿੰਦੇ ਅਸੀਂ 2 ਸਾਲਾਂ ਦੇ ਆਏ ਹਾਂ, ਪਿਛਲੇ ਲੰਮਾ ਸਾਲ ਤਾਂ ਤੁਸੀਂ ਰਹੇ ਹੋ। ਉਹ ਯਾਰ ਅਸੀਂ ਤਾਂ ਫਿਰ ਦਿੱਤਾ ਹੀ ਨਹੀਂ ਕੁੱਟ, ਅਸੀਂ ਕਿੱਥੇ ਦਿੱਤਾ? ਅਸੀਂ ਤਾਂ ਦਿੱਤਾ ਹੀ ਨਹੀਂ ਕਿਸੇ ਨੂੰ ਪਾਣੀ, ਅਸੀਂ ਕਿੱਥੇ ਦਿੱਤਾ? ਅਸੀਂ ਤਾਂ ਦਿੱਤਾ ਨਹੀਂ ਕਿਸੇ ਨੂੰ, ਬਥੇਰਾ ਹੰਭ ਗਏ ਉਹ, ਜ਼ੋਰ ਲਾ ਲਿਆ ਸਾਰੇ। ਅਸੀਂ ਤਾਂ ਸਾਰਾ ਜ਼ਮੀਨ ਵੀ ਡੀਨੋਟੀਫਿਕੇਸ਼ਨ ਕਰਤੀ, ਜਿਹੜੀ SYL ਦੀ ਸੀ ਜ਼ਮੀਨ ਵੀ ਵਿਧਾਨ ਸਭਾ 'ਚ ਕਿਸਾਨਾਂ ਨੂੰ ਵਾਪਸ ਕਰਤੀ ਅਸੀਂ ਤਾਂ। ਅੱਛਾ ਮਲੂਕਾ ਸਾਹਿਬ, ਗੱਲ ਨਵੀਂ ਨਵੀਂ ਦੀ ਹੈ, ਤੁਹਾਡਾ ਗਵਾਂਢੀ ਮੰਤਰੀ ਸਾਬਕਾ ਨੇ ਗੁਰਪ੍ਰੀਤ ਸਿੰਘ ਕਾਂਗੜ, ਉਹ ਫਿਰ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ। ਵੇਖੋ ਕਈ ਵਾਰੀ ਇਹਦਾ ਬੰਦੇ ਦਾ ਵਿਚਾਰੇ ਦਾ ਹਿਸਟਰੀ ਇਹੋ ਜਿਹੀ ਹੈ, ਇਹਨਾਂ ਨੇ ਇਹਦੀ ਮੈਂ ਹੁਣ 7ਵੀਂ ਵਾਰ ਪਾਰਟੀ ਬਦਲੀ ਹੋਈ ਨੇ, ਘੱਟੋ ਘੱਟ ਘੱਟੋ ਘੱਟ 7 ਵਾਰੀ ਮੇਰੀ ਨਿਗਾਹ 'ਚ ਇਹਨੇ ਪਾਰਟੀ ਬਦਲਤੀ ਇਹ ਤੋਂ ਪਹਿਲਾਂ। ਜਿਹੜਾ ਬੰਦਾ ਵਾਰ ਵਾਰ ਜੇ ਆਪਣੇ ਮਹਿੰਗਾ ਵੀ ਹੁੰਦੀ ਹੈ ਨਾ ਘਰੇ, ਜੋ ਵਾਰ ਵਾਰ ਸੂਣੋ ਹਟ ਜੇ ਅਤੇ ਅਦੇ ਫਿਰ ਜਾ ਕਰੇ, ਜਦੋਂ ਸੂਣ ਦਾ ਵੇਲਾ ਆਇਆ ਕਰੇ ਉਦੋਂ ਫਿਰ ਜਾ ਕਰੇ, ਉਹਦਾ ਮੁੱਲ ਘੱਟ ਜਾਂਦਾ। ਸੋ ਇਹ ਮੈਂ ਤਾਂ ਸਮਝਦਾ ਵੀ ਇਹਨਾਂ ਲੋਕਾਂ ਨੇ ਪੋਲੀਟੀਕਲ ਬੰਦਿਆਂ ਨੂੰ ਬਦਨਾਮ ਕਰਤਾ, ਜੇ ਸੱਚ ਪੁੱਛੋ ਤਾਂ। ਇਹ ਪਾਰਟੀਆਂ ਬਦਲਦੇ ਹੁੰਦੇ, ਕੱਪੜੇ ਬਦਲਣ 'ਤੇ ਚਿਰ ਲਾਉਂਦਾ, ਇਹ ਪਾਰਟੀਆਂ ਬਦਲਣ 'ਤੇ ਚਿਰ ਨਹੀਂ ਲਾਉਂਦੇ, ਕਦੇ ਇੱਧਰ ਹੋ ਜਾਂਦੇ ਕਦੇ। ਤੁਹਾਨੂੰ ਕਾਂਗਰਸ ਪਾਰਟੀ ਨੇ ਵਜ਼ੀਰੀਆਂ ਦਿੱਤੀਆਂ, ਐਡੇ ਐਡੇ ਮਾਨ ਸਤਿਕਾਰ ਦਿੱਤੇ ਆ, ਤੁਸੀਂ ਮਿੰਟ 'ਚ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਰਲ ਕੇ ਜਾ ਕੇ, ਜਿਹੜੀ ਪਾਰਟੀ ਨੇ ਤੁਹਾਨੂੰ ਇੰਨਾ ਮਾਨ ਸਤਿਕਾਰ ਦਿੱਤਾ, ਕੋਈ ਮਾੜੀ ਮੋਟੀ ਸ਼ਰਮ ਨਹੀਂ ਮੰਨੀ ਇਹਨਾਂ ਨੇ, ਪਤਾ ਨਹੀਂ ਕਿਉਂ ਭੱਜ ਗਏ, ਇਹ ਸਮਝ ਨਹੀਂ ਆਉਂਦੀ ਕਿਸੇ ਨੂੰ। ਅਤੇ ਹੁਣ ਉੱਥੇ ਵੀ ਜੀ ਨਹੀਂ ਲੱਗਿਆ, ਹੁਣ ਮੁੜ ਕੇ ਉਸੇ ਕਾਂਗਰਸ 'ਚ ਫੇਰ ਆ ਗਏ। ਸੋ ਇਹਨਾਂ ਲੋਕਾਂ ਦਾ ਕੀ ਕਰੈਕਟਰ ਹੈਗਾ? ਤਾਂ ਹੀ ਤਾਂ ਲੋਕ ਪੋਲੀਟੀਕਲ ਬੰਦਿਆਂ ਨੂੰ ਸਮਝਦੇ ਵੀ ਇਹ ਕੀ ਕਰਦੇ ਨੇ, ਇਹੋ ਜਿਹੇ ਬੰਦੇ ਤਾਂ ਬਦਨਾਮ ਕਰਦੇ, ਪੋਲੀਟੀਕਲ ਬੰਦਿਆਂ ਨੂੰ ਬਦਨਾਮ ਕਰਾਉਂਦੇ ਨੇ ਇਹ ਲੋਕ। ਉਹ ਕਹਿੰਦੇ ਮਾਂ ਪਾਰਟੀ ਜਿੱਥੇ ਵਾਪਸ ਆਏ ਆ? ਨਹੀਂ, ਪਹਿਲਾਂ ਮਤੇਰੀ ਮਾਂ ਸੀ ਜਦੋਂ ਛੱਡ ਕੇ ਗਏ ਸੀ, ਹੁਣ ਨਵੀਂ ਮਾਂ ਲਿਆਂਦੀ ਕੋਈ? ਜਦੋਂ ਜਿਹੜੀ ਪਾਰਟੀ ਛੱਡ ਕੇ ਗਿਆ ਅਸਲ ਮਾਂ ਤਾਂ ਉਹ ਸੀ ਜਦੋਂ ਛੱਡ ਕੇ ਗਏ ਆ। ਜਦੋਂ ਦੁੱਖ ਦੇ ਵੇਲੇ ਜਿਹੜਾ ਬੰਦਾ ਪਾਰਟੀ ਨੂੰ ਛੱਡ ਕੇ ਜਾਂਦਾ, ਤਕਲੀਫ ਵੇਲੇ, ਉਹ ਕੋਈ ਬੰਦਾ ਚੰਗਾ ਹੁੰਦਾ? ਜਦੋਂ ਪਾਰਟੀ ਔਖੇ ਸਮੇਂ 'ਚ ਹੋਵੇ, ਭੀੜ ਪਈ ਹੋਵੇ, ਉਦੋਂ ਪਾਰਟੀ ਨੂੰ ਛੱਡ ਜਾਓ, ਉਦੋਂ ਚੰਗਾ ਹੁੰਦਾ? ਹਾਂ, ਤਾਕਤ ਵੇਲੇ ਛੱਡੋ, ਜੇ ਛੱਡਣੀ ਹੈ ਤਾਂ ਮਰਦ ਬਣੋ ਫਿਰ, ਉਦੋਂ ਤਾਂ ਛੱਡੀ ਨਹੀਂ, ਉਹ ਤਾਂ ਸਵਾਦ ਲਿਆ ਸਾਰਾ। ਅਤੇ ਹੁਣ ਮੈਂ ਤਾਂ ਇਸ ਗੱਲ ਦੇ ਬਹੁਤ ਖਿਲਾਫ਼ ਹਾਂ ਵੀ ਇਹਨਾਂ ਨੇ 5 ਸਾਲ ਵਜ਼ੀਰੀਆਂ ਮਾਣੀਆਂ ਅਤੇ ਮੁੜ ਕੇ ਭੱਜ ਕੇ ਮਿੰਟਾਂ ਛੱਡ ਕੇ ਭੱਜ ਕੇ ਪਾਰਟੀ ਨੂੰ, ਇਹਨਾਂ ਨੇ ਬਹੁਤ ਮਾੜਾ ਕੰਮ ਕੀਤਾ। ਕਾਂਗਰਸ ਪਾਰਟੀ ਨੂੰ ਵੀ ਸ਼ਰਮ ਮੰਨਣੀ ਚਾਹੀਦੀ ਹੈ, ਇਹੋ ਜਿਹੇ ਲੋਕਾਂ ਨੂੰ ਲੈਣਾ ਨਹੀਂ ਚਾਹੀਦਾ ਦੁਬਾਰਾ ਪਾਰਟੀ। ਇਹ ਚੁੱਪ, ਪਤਾ ਨਹੀਂ ਕਿਵੇਂ ਦਿੱਲੀ ਚਲੇ ਗਏ, ਕਿਹਨੇ ਕੀਤਾ, ਕਿਹਦੇ ਨਾਲ, ਕਿਸੇ ਨਾਲ ਗਲਤ ਇਹਨਾਂ ਦੀ ਹੋਈ ਹੋਊਗੀ, ਐਵੇਂ ਤਾਂ ਜਾਂਦਾ ਨਹੀਂ ਬੰਦਾ। ਅੱਛਾ ਜੀ, ਹਾਂ, ਦਿੱਲੀ ਜਾ ਵੜੇ, ਇਹਨਾਂ ਦੇ ਤਾਂ ਐਂ ਸੀ ਵੀ ਉੱਥੇ ਸਾਡੇ ਮੂਹਰੇ ਰਾਹੁਲ ਜੀ, ਖੜਗੇ ਜੀ, ਸੋਨੀਆ ਜੀ ਹਾਰ ਲਈ ਖੜੇ ਹੋਣਗੇ, ਵੀ ਵੱਡੇ ਵੱਡੇ ਲੀਡਰ ਆਏ ਹੈ ਭਾਰਤੀ ਜਨਤਾ ਪਾਰਟੀ 'ਚੋਂ, ਵੀ ਇਹਨਾਂ ਦਾ ਸਵਾਗਤ ਕਰੀਏ, ਅਤੇ ਉਹਨਾਂ ਨੂੰ ਗੁੱਸਾ ਸੀ ਇਹਨਾਂ ਦੇ ਉੱਤੇ।
ਵੀ ਸਾਨੂੰ ਔਖੇ ਵੇਲੇ ਛੱਡ ਗਏ ਤੇ ਅੱਜ ਫੇਰ ਆ ਗਏ ਇਹ ਹੁਣ ਇਹਨਾਂ ਨੂੰ ਉਧਰ ਸਰਿਆ ਨਹੀਂ ਚਾਹੇ ਇਹਨਾਂ ਦੀ ਗੱਲ ਗੱਡੀ ਚੱਲੀ ਨਹੀਂ ਜਾਂ ਇਹਨਾਂ ਦੀ ਪੁੱਛਗਿੱਛ ਕੋਈ ਹੋਈ ਨਹੀਂ ਜਾਂ ਇਹਨਾਂ ਨੂੰ ਇੱਜ਼ਤ ਜੋ ਚਾਹੁੰਦੇ ਸੀ ਉਹ ਮਿਲੀ ਨਹੀਂ ਹੁਣੇ ਵਾਪਸ ਆ ਗਏ ਤੇ ਉਹਨਾਂ ਨੇ ਵੀ ਉੱਥੇ ਕੋਈ ਇਹਨਾਂ ਨੂੰ ਬਹੁਤਾ ਮਾਨ ਸਤਿਕਾਰ ਨਹੀਂ ਦਿੱਤਾ ਤੁਸੀਂ ਵੇਖਿਆ ਇਹਨਾਂ ਦੇ ਮੂੰਹ ਢਿੱਲੇ ਜਿਹੇ ਸੀਗੇ ਤੇ ਇਹਨਾਂ ਨੂੰ ਹੁਣ ਬਲਕਿ ਇਹ ਕਿਹਾ ਵੀ ਪੰਜਾਬ ਚੱਲੋ ਵਾਪਸ ਜਾ ਕੇ ਉੱਥੇ ਤੁਹਾਨੂੰ ਪੰਜਾਬ 'ਚ ਜੁਆਇਨ ਕਰਾਵਾਂਗੇ ਤੇ ਇੱਥੇ ਨਹੀਂ ਥੋੜ੍ਹਾ ਨਾਲ ਮੈਨੂੰ ਤਾਂ ਲੱਗਿਆ ਵੀ ਪਤਾ ਲੱਗਿਆ ਉੱਤੋਂ ਹੁਕਮ ਹੋਇਆ ਕਿ ਹੁਣ ਅਸੀਂ ਆਪਦੇ ਹਲਕਾ ਇੰਚਾਰਜ ਲਾ ਤੇ ਜਿੱਥੋਂ ਜਿੱਥੋਂ ਤੁਸੀਂ ਭੱਜ ਗਏ ਸੀ ਤੇ ਹੁਣ ਤੁਹਾਨੂੰ ਪਾਰਟੀ 'ਚ ਵੈਸੇ ਹੀ ਕੰਮ ਕਰਨਾ ਪਊਗਾ ਇਹ ਮਤ ਸੋਚੋ ਕਿ ਤੁਸੀਂ ਜਾ ਕੇ ਹੁਣ ਹਲਕਾ ਇੰਚਾਰਜ ਲੱਗੋਗੇ ਜਾਂ ਉੱਥੇ ਤੁਸੀਂ ਇਹ ਸੇਵਾ ਕਰੋਗੇ ਸੋ ਮੈਂ ਤਾਂ ਕਹਿੰਦਾ ਹੁਣੀ ਵੀ ਚਾਹੀਦੀ ਇਹੋ ਜਿਹੇ ਬੰਦਿਆਂ ਨੇ ਮੈਂ ਤਾਂ ਇਸ ਹੱਕ 'ਚ ਚਾਹੇ ਕੋਈ ਹੈ ਜਿਹੜਾ ਵੀ ਪਾਰਟੀ ਬਦਲਦਾ ਮੈਂ ਕੋਈ ਕਾਂਗੜ ਨਾਲ ਜਾਤੀ ਨਹੀਂ ਗੱਲ ਕਰਦਾ ਮੈਂ ਤਾਂ ਕਹਿੰਦਾ ਕੋਈ ਵੀ ਪਾਰਟੀ ਬਦਲਦਾ ਜਿਹੜਾ ਬੰਦਾ ਜਿਹੜੀ ਪਾਰਟੀ ਨੇ ਯਾਰ ਇੰਨਾ ਮਾਨ ਸਤਿਕਾਰ ਦਿੱਤਾ ਹੋਵੇ ਜਿਹਨੇ ਪਾਰਟੀ ਨੇ ਵਜ਼ੀਰੀਆਂ ਦਿੱਤੀਆਂ ਹੋਣ ਕਿੰਨਾ ਇੱਜ਼ਤਮਾਨ ਕੀਤਾ ਹੋਵੇ ਪਾਰਟੀ ਨੇ ਉਹ ਪਾਰਟੀ ਨੂੰ ਅਸੀਂ ਮਿੰਟਾਂ 'ਚ ਹੀ ਛੱਡ ਕੇ ਭੱਜ ਜਾਂਦੇ ਕੱਪੜੇ ਲਾਉਣ 'ਤੇ ਤਾਂ ਚਿਰ ਲੱਗਦਾ ਇਹਨੇ ਤਾਂ ਉਨਾ ਚਿਰ ਵੀ ਨਹੀਂ ਲਾਇਆ ਪਹਿਲਾਂ ਹੀ ਭੱਜ ਗਏ ਪਤਾ ਹੀ ਨਹੀਂ ਲੱਗਿਆ ਮਿੰਟੋ ਮਿੰਟੀ ਜਾ ਕੇ ਗੱਲ 'ਚ ਪਹਿਲਾਂ ਉਹ ਪੱਲੇ ਪਾ ਲਏ ਕਮਲ ਦੇ ਫੁੱਲ ਵਾਲੇ ਅਤੇ ਹੁਣ ਪਏ ਪੰਜੇ ਵਾਲੇ ਪਾਉਣ ਗਏ ਸੀ ਪੰਜੇ ਵਾਲੇ ਹਲੇ ਪਏ ਨਹੀਂ ਗੱਲ 'ਚ ਉਹ ਪਤਾ ਨਹੀਂ ਕਦੋਂ ਪਹਿਣਗੇ ਵੇਖੋ ਕੀ ਹੁੰਦਾ ਨਹੀਂ ਕਿ ਪਏ ਤਾਂ ਕਹਿੰਦੇ ਜਵਾਨ ਤਾਂ ਕਰ ਲੈ ਨਹੀਂ ਨਹੀਂ ਰਸਮੀ ਉਹਨਾਂ ਨੇ ਕਹਿ ਦਿੱਤਾ ਵੀ ਕੋਈ ਨਹੀਂ ਤੁਹਾਡਾ ਕੇਸ ਕਰਦੇ ਆ ਹਲੇ ਨਹੀਂ ਪਾਏ ਇੱਥੇ ਪਾਉਣਗੇ ਪੰਜਾਬ 'ਚ ਨਹੀਂ ਪੰਜਾਬ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਖੜੇ ਸੀ ਨਾਲ ਨਹੀਂ ਨਾਲ ਖੜੇ ਸੀਗੇ ਨਾਲ ਤਾਂ ਉਹਨਾਂ ਨੂੰ ਸੱਦਿਆ ਸੀ ਦਿੱਲੀ ਉੱਥੇ ਖੜੇ ਸੀਗੇ ਪਰ ਉੱਥੇ ਤੁਸੀਂ ਵੇਖਿਆ ਵੀ ਉਸ ਰੂਪੇ ਨਹੀਂ ਪਾਏ ਗਲਾਂ 'ਚ ਇਹਨਾਂ ਦੇ ਸ਼ਮੂਲੀਅਤ ਨਹੀਂ ਕਰਾਈ ਇਹਨਾਂ ਦੀ ਜਿਹੜਾ ਲੀਡਰ ਨਹੀਂ ਰੱਖਦਾ ਉਹ ਪਾਰਟੀਆਂ ਨੂੰ ਸੋਚਣਾ ਚਾਹੀਦਾ ਪਹਿਲੀ ਗੱਲ ਤਾਂ ਇਹਨਾਂ ਤੇ ਕਰਪਸ਼ਨ ਦੇ ਦੋਸ਼ ਲੱਗੇ ਸੀ ਸਾਰਿਆਂ ਤੇ ਜਿਹੜੇ ਇਹ ਬੰਦੇ ਗਏ ਸੀ ਚਾਰੇ ਪੰਜੇ ਇਹਨਾਂ ਤੇ ਕਰਪਸ਼ਨ ਦੇ ਦੋਸ਼ ਲੱਗੇ ਸੀ ਇਹ ਜਦੋਂ ਭਾਰਤੀ ਜਨਤਾ ਪਾਰਟੀ ਨੂੰ ਲੈਣੇ ਨਹੀਂ ਚਾਹੀਦੇ ਸੀ ਜਿਹੜੇ ਬੰਦੇ ਬਿਜਲਿਸ ਤੋਂ ਡਰਦੇ ਭੱਜ ਕੇ ਗਏ ਸੀਗੇ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਲੈਣਾ ਹੀ ਨਹੀਂ ਚਾਹੀਦਾ ਸੀ ਉਹਨਾਂ ਨੇ ਵੀ ਆਪਦਾ ਅਸੂਲ ਨਹੀਂ ਰੱਖਿਆ ਮੈਂ ਤਾਂ ਉਹਨਾਂ ਨੂੰ ਵੀ ਕਹਿਣਾ ਉਹਨਾਂ ਨੇ ਕਿਉਂ ਨਹੀਂ ਆਪਦਾ ਉਹ ਕਹਿੰਦੇ ਹੁੰਦੇ ਅਸੀਂ ਤਾਂ ਬੜੀ ਅਸੂਲ ਵਾਲੀ ਪਾਰਟੀ ਹੈ ਅਸੀਂ ਤਾਂ ਆਏ ਬੰਦੇ ਨੂੰ ਪਿੱਛੇ ਬਹਾਉਂਦੇ ਹਾਂ ਫਿਰ ਉਹ ਤੋਂ ਕੰਮ 4-5 ਸਾਲ ਕੰਮ ਲੈਂਦੇ ਹਾਂ ਫਿਰ ਉਹਨੂੰ ਅਹੁਦਾ ਦਿੰਦੇ ਹਾਂ ਫਿਰ ਉਹਨੂੰ ਟਿਕਟ ਦਿੰਦੇ ਹਾਂ ਅਤੇ ਉਹਨੇ ਤਾਂ ਜਾਂਦਾ ਹੀ ਮੀਤ ਪ੍ਰਧਾਨ ਬਣਾਤਾ ਕਿਸੇ ਨੂੰ ਕੁਛ ਕਰਤਾ ਕਿਸੇ ਨੂੰ ਸਕੱਤਰ ਬਣਾਤਾ ਕਿਸੇ ਨੂੰ ਕੁਛ ਕਰਤਾ ਉਹ ਵੀ ਆਪਦਾ ਅਸੂਲ ਛੱਡ ਕੇ ਸਾਰੇ ਪਤਾ ਨਹੀਂ ਕੀ ਖੁਦਗਰਜੀ ਸੀ ਉਹਨਾਂ ਨੂੰ ਕੀ ਲਾਲਚ ਸੀ ਪੰਜਾਬ ਦਾ ਪਤਾ ਨਹੀਂ ਪੰਜਾਬ 'ਚੋਂ ਕਮਜ਼ੋਰੀ ਇੰਨੇ ਦਿਸਦੇ ਆਪਣੇ ਆਪ ਨੂੰ ਵੀ ਇਹੋ ਜਿਹੇ ਬੰਦਿਆਂ ਨਾਲ ਪਾਰ ਲੱਗਣਾ ਚਾਹੁੰਦੇ ਸੀ ਸ਼ਾਇਦ ਇਹੋ ਜਿਹੇ ਬੰਦਿਆਂ ਦੀ ਬੇੜੀ 'ਤੇ ਚੜ੍ਹ ਕੇ ਸੋ ਉਹਨਾਂ ਦਾ ਵੀ ਜਲੂਸ ਨਿਕਲ ਗਿਆ ਭਾਰਤੀ ਜਨਤਾ ਪਾਰਟੀ ਦਾ ਵੀ ਇਸ ਗੱਲ ਦੇ ਵੀ ਜਲੂਸ ਨਿਕਲਿਆ ਤੁਹਾਨੂੰ ਕੀ ਲੱਗਦਾ ਹੈ ਵੀ ਕਾਂਗਰਸ ਸ਼ਾਮਲ ਵਾਪਸ ਕਿਉਂ ਹੋ ਗਏ ਇਹ ਤਾਂ ਹੁਣ ਮੈਂ ਕੀ ਦੱਸਾਂ ਵੀ ਕੀ ਹੋ ਗਿਆ ਤਾਂ ਹੁਣ ਉਹੀ ਦੱਸ ਸਕਦੇ ਆ ਜਿਹੜੇ ਬੰਦੇ ਉਹੀ ਦੱਸ ਸਕਦੇ ਮੈਂ ਤਾਂ ਕਹਿੰਦਾ ਵੀ ਅਸੋਹਣੀ ਪੋਜੀਸ਼ਨ ਪੈਦਾ ਕਰ ਲਈ ਇਹਨਾਂ ਨੇ ਵੀ ਤੇ ਦੋਨਾਂ ਪਾਰਟੀਆਂ ਦੀ ਵੀ ਕਾਂਗਰਸ ਦੀ ਵੀ ਤੇ ਬੀਜੇਪੀ ਦੀ ਵੀ ਪੋਜੀਸ਼ਨ ਅਸੋਹਣੀ ਹੋ ਗਈ ਇਹਨਾਂ ਦੀ ਵੀ ਪੋਜੀਸ਼ਨ ਅਸੋਹਣੀ ਹੋ ਗਈ ਅਜੇ ਤੱਕ ਕਦੇ ਹੋਇਆ ਹੀ ਨਹੀਂ ਜਿਵੇਂ ਇਹਨਾਂ ਨੇ ਕਰਿਆ ਤੁਸੀਂ ਪਹਿਲਾਂ ਕਹਿੰਦੇ ਸੀ ਕਿ ਵਿਜੀਲੈਂਸ ਦੇ ਡਰ ਦੇ ਮਾਰੇ ਭਾਜਪਾ 'ਚ ਚਲੇ ਗਏ ਹੁਣ ਵਿਜੀਲੈਂਸ ਪਿੱਛਾ ਛੱਡ ਦੂ ਉਸੇ ਕਾਂਗਰਸ 'ਚ ਮੈਨੂੰ ਲੱਗਦਾ ਵੀ ਹੋ ਸਕਦਾ ਕੋਈ ਸੌਦਾ ਹੋ ਗਿਆ ਹੋਵੇ ਬੈਠ ਕੇ ਵੀ ਭਾਈ ਨਹੀਂ ਹੁਣ ਕੁਛ ਕਹਿੰਦੇ ਆ ਜਾਓ ਵਾਪਸ ਹੋ ਜਾਂਦਾ ਇਹੋ ਜਿਹੀ ਗੱਲ ਹੋ ਗਈ ਹੋਵੇ ਵਿਜੀਲੈਂਸ ਦੇ ਵੀ ਪਿੱਛੇ ਹਟਾਤਾ ਹੋਵੇ ਤੇ ਤਾਂ ਵਾਪਸ ਮੁੜਿਆ ਹੁਣ ਇਹ ਵੀ ਹੋ ਸਕਦਾ ਵੀ ਤੁਸੀਂ ਮੁੜਿਆ ਹੋ ਤੁਹਾਨੂੰ ਨਹੀਂ ਕਹਿੰਦੇ ਕੁਛ ਇਹ ਵੀ ਹੋ ਸਕਦਾ ਲੋਕਾਂ ਸਭ ਲੋਕਾਂ ਦਾ ਕੀ ਕਸੂਰ ਹੈ ਕੋਈ ਕਸੂਰ ਨਹੀਂ ਲੋਕਾਂ ਦਾ ਕੋਈ ਕਸੂਰ ਨਹੀਂ ਕਸੂਰ ਤਾਂ ਲੀਡਰਾਂ ਦਾ ਜਿਹੜੇ ਲੀਡਰ ਵੇਚ ਜਾਂਦੇ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਮੈਂ ਤਾਂ ਕਹਿੰਦਾ ਲੀਡਰਾਂ ਦਾ ਕਸੂਰ ਹੈ ਲੋਕਾਂ ਨੂੰ ਇਹੋ ਜਿਹੇ ਲੀਡਰਾਂ ਨੂੰ ਕਦੇ ਮੂੰਹ ਨਹੀਂ ਲਾਉਣਾ ਚਾਹੀਦਾ ਮੈਂ ਤਾਂ ਇਸ ਹੱਕ 'ਚ ਵੇਚ ਜਾਂਦੇ ਨੇ ਕਸਰ ਹੈ ਕੋਈ ਹੋਣਾ ਪਰ ਦੇਖੋ ਕਸਰ ਥੋੜ੍ਹਾ ਲੋਕ ਵਿਚਾਰੇ ਮਰਦੇ ਆ ਸਾਡੀ ਖਾਤਰ ਲੜਦੇ ਆ ਪਾਰਟੀ ਦੀ ਖਾਤਰ ਵਰਕਰ ਅਕਾਲੀ ਦਲ ਦੇ ਕਾਂਗਰਸ ਦੇ ਦੂਜਿਆਂ ਦੇ ਸਾਰਿਆਂ ਦੇ ਇੱਕ ਦੂਜੇ ਮਗਰ ਕਿਵੇਂ ਵਰਕਰਾਂ ਦੇ ਮਗਰ ਟੁੱਟ ਟੁੱਟ ਪੈਂਦੇ ਆ ਆਪਦਾ ਘਰ ਬਾਰ ਛੱਡ ਕੇ ਮਗਰ ਫਿਰਦੇ ਆ ਅਤੇ ਅਸੀਂ 2 ਮਿੰਟ ਹੀ ਲਾਉਂਦੇ ਹਾਂ ਉਹਨਾਂ ਨੂੰ ਛੱਡ ਕੇ ਹੋਰ ਪਾਸੇ ਭੱਜਣ ਦੀ ਖਾਤਰ ਕੋਈ ਗੱਲ ਹੀ ਨਹੀਂ ਕਰਦੇ ਤੁਸੀਂ ਵੀ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਕੱਲ੍ਹ ਨੂੰ ਤੁਹਾਡੇ ਕੋਲ ਇਹੋ ਜਿਹੇ ਜਿਹੜੇ ਲੀਡਰ ਨੇ ਤੁਹਾਡੀ ਪਾਰਟੀ ਸ਼ਾਮਲ ਹੁੰਦੇ ਤੁਸੀਂ ਵੀ ਨਾਲ ਦੀ ਨਾਲ ਮੈਂ ਤਾਂ ਪਹਿਲਾਂ ਵੀ ਵਿਰੋਧ ਕਰਿਆ ਸੀ ਜਦੋਂ ਇਹੋ ਜਿਹੇ ਬੰਦੇ ਜਦੋਂ 12 ਤੋਂ 17 ਤੇ ਆਉਣ ਲੱਗੇ ਸੀ ਅਸੀਂ ਉਦੋਂ ਵੀ ਕਹਿੰਦੇ ਸੀ ਨਾ ਲਓ ਇਹਨਾਂ ਦਾ ਆਪਣਾ ਫਾਇਦਾ ਨਹੀਂ ਹੋਣਾ ਨੁਕਸਾਨ ਹੋਏਗਾ ਉਦੋਂ ਅਸੀਂ ਜਿਹੜੇ ਅੰਨੇ ਇੱਥੇ ਲੀਡਰ ਲਏ ਆ ਡੋਡੀ ਕਿਸੇ ਪਾਰਟੀ 'ਚੋਂ ਕਾਂਗਰਸ 'ਚੋਂ ਹੋਰਾਂ 'ਚੋਂ ਜਿਹੜੇ ਤੁਰਦੇ ਫਿਰਦੇ ਜੇ ਵਾਧੂ ਘਾਟੂ ਜੀ ਸੀ ਅਤੇ ਉਹਨਾਂ ਨਾਲ ਸਾਡਾ ਨੁਕਸਾਨ ਹੋਇਆ ਬਹੁਤ ਵੱਡਾ ਸਾਡੇ ਵਰਕਰ ਚੁੱਪ ਕਰ ਗਏ ਵੀ ਚੰਗਾ ਇਹਨਾਂ ਤੋਂ ਲੈ ਲਿਓ ਵੋਟਾਂ ਅਤੇ ਆਹ ਵੇਖ ਲਓ ਵੀ 17 'ਚ ਸਾਡਾ ਕੀ ਹਾਲ ਹੋਇਆ ਫਿਰ ਬੀਬਾਰ ਸਮਤ ਕੌਰ ਬਠਿੰਡੇ ਤੋਂ ਇਲੈਕਸ਼ਨ ਲੜ ਰਹੇ ਨੇ ਹਾਂ ਲੜ ਰਹੇ ਕਲੀਅਰ ਕਲੀਅਰ ਸਮਝੌਤਾ ਹੋ ਚੁੱਕਿਆ ਕਿਹਦੇ ਨਾਲ ਭਾਜਪਾ ਨਾਲ ਨਾ ਸਮਝੌਤਾ ਮਿਲਦਾ ਤਾਂ ਹੁੰਦਾ ਨਹੀਂ ਫਿਰ 13 ਸੀਟਾਂ 'ਤੇ ਲੜੂ ਅਕਾਲੀ ਦਲ ਸਾਰੀਆਂ ਨਹੀਂ ਬਹੁਜਨ ਤਾਂ ਹੈਗਾ ਸਾਡਾ ਬਹੁਜਨ ਤਾਂ ਸਾਡਾ ਹੈਗਾ ਉਹ ਤਾਂ ਲੜਾਂਗੇ ਰਲ ਕੇ ਸੀ ਕਿੰਨੀਆਂ ਸੀਟਾਂ ਜਿੱਤੂ ਉਹ ਤਾਂ ਹਲੇ ਸੀਟਾਂ 'ਤੇ ਦੇ ਲੈ ਦੇ ਕਰਨੀਆਂ ਆਪ ਜੀ ਦੀ ਕਰ ਲਾਂਗੇ ਉਹ ਕੋਈ ਐਡਾ ਵੱਡੀ ਕਿੰਨੀਆਂ ਸੀਟਾਂ ਜਿੱਤੂਗੇ ਨਹੀਂ ਸੀਟਾਂ ਤਾਂ ਵੇਖੋ ਲੋਕਾਂ ਨੇ ਜਿਤਾਉਣੀਆਂ ਅਸੀਂ ਤਾਂ ਕਹਿੰਦੇ 13 ਦੀਆਂ 13 ਹੀ ਜਿੱਤਾਂਗੇ ਅਸੀਂ ਕਿਉਂ ਨਹੀਂ ਘੱਟ ਜਿੱਤਾਂਗੇ ਨਹੀਂ ਤਾਂ 13 ਦੀਆਂ 13 ਹੀ ਜਿੱਤਣ ਦੀ ਪੂਰੀ ਕੋਸ਼ਿਸ਼ ਕਰਾਂਗੇ ਆਪਦੀ ਪਰ ਜੇ ਸਾਡਾ ਸਮਝੌਤਾ ਮੇਰੀ
ਸਿਕੰਦਰ ਸਿੰਘ ਮਲੂਕਾ ਸਿੱਧੇ ਸਵਾਲਾਂ ਦੇ ਵਿੱਚ ਜਵਾਬ ਲਏ। ਹੁਣ ਕਿਸੇ ਹੋਰ ਲੀਡਰ ਦੇ ਨਾਲ ਮਿਲਾਂਗੇ, ਜੁੜੇ ਰਹੋ। ਸਤਿ ਸ਼੍ਰੀ ਅਕਾਲ, ਧੰਨਵਾਦ।